ਜਦ ਮੈਂ ਤੁਹਾਨੂੰ ਇੱਕ ਵਾਰੀ ਵੀ ਕਿਹਾ ਹੋਵੇ ਵੀ ਮੈਂ ਨਹੀਂ ਤੁਹਾਨੂੰ ਪੜ੍ਹਨ ਦੇਣਾ, ਮੈਂ ਐਡਮਿਸ਼ਨ ਕਰਾ ਕੇ ਆਇਆ ਸੀ ਨਾ, ਤੇ ਫਿਰ ਮੈਂ ਕੱਲੀ ਇਹ ਚੀਜ਼ ਚਾਹੁੰਦੀ ਆ ਵੀ ਨਹੀਂ ਉਹ ਇਦਾਂ ਹੀ ਕੱਟ ਕਰਿਓ ਬਬੀਆ, ਡਿਲੀਟ ਕਰਿਓ, ਇੱਥੇ ਆਦਾ ਰੱਖ, ਪਹਿਲਾਂ ਦੱਸ ਕਰ ਲਾ ਵੀ ਲੇਟ ਮੈਨੂੰ ਵੀ, ਮੂੰਹ ਤੂੰ ਮੈਂ ਕਦੋਂ ਮੂੰਹ ਬਣਾਇਆ, ਮੈਂ ਤਾਂ ਉਦਾਂ ਹੀ ਲਿਆ ਸੀਨ ਕਰਨਾ, ਸੀਨ ਦੇ ਵਿੱਚ ਖੁੱਭ ਗਿਆ ਨਾ ਤਾਂ ਕਰਕੇ, ਫਿਰ ਮੈਂ ਆਪੇ ਇੱਕ ਚੀਜ਼ ਕਿਉਂ ਚਾਹੁੰਦੀ ਸੀਗੀ ਵੀ ਤੁਸੀਂ ਨਾ ਪੜ੍ਹੋ। ਮੈਂ ਦੱਸ ਦਿੰਦਾ ਰੇਨੂੰ ਫਿਰ, ਹੈਂ ਬੈਠੇ ਵੀ ਤੇ ਜਾਂਦੇ ਹੋ ਆਪਣਾ ਆਪਣਾ ਵੱਖਰਾ ਰੱਖਿਆ ਪੜਦਾ ਫਿਰ, ਤੇ ਜੇ ਅਸੀਂ ਇਹ ਕੰਮ ਕਰੀਏ ਤੇ ਫਿਰ ਚੰਗਾ ਨਹੀਂ ਲੱਗਦਾ। ਆਹੋ ਕਹਿਣ ਦੀ ਆਪਣੀ ਮਰਜ਼ੀ ਵੇਖ ਲਓ, ਤੇ ਮੈਂ ਜੇ ਮਰਜ਼ੀ ਵੇਖਣੀ ਹੁੰਦੀ ਮੈਂ ਵੱਖ ਕਰ ਲਈ ਹੋਣਾ। ਕੱਢਦਾ ਇਹ ਫਿਰ ਭਾਬੀ ਤੁਸੀਂ ਉਹਦੇ ਨਾਲ ਇੱਕ ਗੱਲ ਹੋਰ, ਹਾਂਜੀ ਤੂੰ ਜੋਤ ਨਾਲ ਕੱਲ੍ਹ ਹੀ ਨਾਰਾਜ਼ ਹੋ ਉਹ ਵੀ ਮੈਂ ਆਖਣ ਦਾ ਟੈਰ ਟੂਰ ਵੇਖ ਕਿੱਦਾਂ ਘਸੇ ਹੀ ਉਹ ਤੇ ਇਦਾਂ ਹੀ ਜੋਤ ਇੱਥੇ ਆ ਬੈ, ਮੇਰੀ ਗੱਲ ਸੁਣ ਇੱਕ। ਨਹੀਂ ਨਹੀਂ ਤੈਨੂੰ ਪਤਾ ਲੱਗਾ ਕੁਛ ਕੀ ਮੋਹ ਹਲਾ ਮਾੜਾ ਮੋਟਾ, ਤੈਨੂੰ ਪਤਾ ਲੱਗਾ ਕਿਸ ਗੱਲ ਦਾ, ਘਰ ਦੇ ਵਿੱਚ ਗੱਲ ਇਹ ਹੁਣ ਹੋਈ ਆ ਵੀ ਅਸੀਂ ਹੁਣ ਅੱਡ ਨਹੀਂ ਹੋਣਾ, ਠੀਕ ਆ ਨਾ? ਤੇ ਪਰ ਮੇਰੀ ਤੂੰ ਇੱਕ ਗੱਲ ਸੁਣ ਲਾ ਧਿਆਨ ਦੇ ਨਾਲ, ਤੂੰ ਇਹ ਨਾ ਸੋਚੀ ਵੀ ਜੇ ਅਸੀਂ ਅੱਡ ਹੋ ਜਾਂਦੇ ਤੇ ਮੈਂ ਤੇਰਾ ਖਹਿੜਾ ਛੱਡ ਦੇਣਾ ਸੀ, ਚੱਲਣ ਦੇ ਹੱਸ ਵੀ ਵੇਲਾ ਯਾਰ ਕਹਿੜਾ ਯਾਰ ਗਲਤ ਨਿਕਲਿਆ। ਪਤਾ ਲੱਗਾ ਕੁਛ ਘਰ ਦੇ ਵਿੱਚ ਹੁਣ ਇਹ ਵਾਲੀ ਗੱਲ ਹੋਈ ਆ, ਨਾਲੇ ਮੇਰੀ ਇੱਕ ਗੱਲ ਹੋਰ ਸੁਣ, ਜੇ ਮੇਰੇ ਤੋਂ ਉਲਟ ਹੋ ਕੇ ਪੜ੍ਹੇਗੀ ਨਾ ਠੀਕ ਵਾ ਨਾ ਗੜੀ ਚ, ਨਾਲੇ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖੀ ਕਿ ਜੇ ਮੇਰੇ ਤੋਂ ਉਲਟ ਹੋ ਕੇ ਪੜ੍ਹੇਗੀ ਨਾ। ਠੰਡੀ ਬੜੀ ਆ ਬੈਠੀ ਅੰਮੀ? ਹਾਂ ਬੈਠੀ ਰਵਿੰਦਰ, ਕਰਾਂ ਹੀ ਕੰਮ। ਚਲੋ ਠੀਕ, ਮੈਂ ਵੀ ਆਉਂਦੀ ਇੱਥੇ ਅੰਦਰ, ਦੱਸ ਅਸੀਂ ਤਾਂ ਇਹੋ ਜ਼ੋਰ ਲਾਉਣ ਡੇ ਵੀ ਨਿਆਣੇ ਇਕੱਠੇ ਰਹਿਣ, ਅਜੇ ਵੀ ਪਤਾ ਨਹੀਂ ਇਹਦੇ ਦਿਮਾਗ 'ਚ ਕੀ ਚੱਲੀ ਜਾਂਦਾ ਹੈ। ਬੈਠੇ ਜੇ, ਹਾਂਜੀ ਠੰਡ ਹੀ ਬੜੀ ਆ, ਧੁੱਪ ਤਾਂ ਪਤਾ ਨਿਕਲਣ ਦਾ ਕੋਈ ਚਾਂਸ ਹੀ ਨਹੀਂ ਹੈਗਾ, ਵੀ ਤੁਸੀਂ ਆਪਣੀ ਮਰਜ਼ੀ, ਮੈਂ ਤਾਂ ਕਿਹਾ ਚੱਲ ਜਾ ਕੇ ਹੋ ਆਉਂਦੇ। ਚੱਲ ਲੋਹੜੀ ਤਾਂ ਲਾ ਕੇ ਛਾਗੇ ਚੱਲ ਜਾਵਾਂਗੇ, ਤੁਸੀਂ ਮੈਨੂੰ ਪੁੱਛਿਆ ਕੱਟੀ ਰਮਨ ਮੇਰੀ ਸੁਣ ਗੱਲ, ਹਾਂਜੀ ਤੈਨੂੰ ਯਾਰ ਖਲੋ ਜਾ ਮੇਰਾ ਵਾਲ ਮੈਨੂੰ ਲੱਗਦਾ। ਰਮਨ ਮੇਰੀ ਗੱਲ ਸੁਣ, ਤੇਰਾ ਯਕਦਮ ਕਿੱਦਾਂ ਮਨ ਬਦਲ ਗਿਆ ਵਾ? ਚੱਲ ਫੇਰ ਵੀ ਸਾਡੀ ਧੀ ਆ, ਸਾਡਾ ਸਹਾਰਾ ਤੇ ਉਹਨੇ ਹੀ ਬਣਨਾ ਵਾ। ਤੂੰ ਤੇ ਜੋਤ ਦਾ ਨਾਂ ਲਿਆ ਇਹ ਬੁੜਕ ਪੈਂਦੀ ਸੀ ਬੁੜਕ ਪੈਂਦੀ। ਰਮਨ ਹਾਂਜੀ ਮੇਰੀ ਗੱਲ ਸੁਣ, ਤੇਰਾ ਯਕਦਮ ਕਿੱਦਾਂ ਮਨ ਬਦਲ ਗਿਆ? ਮੈਂ ਤੇ ਸੱਸ ਨਾਲ ਗੱਲਾਂ ਕਰਦੀ ਰਹੀ ਹਾਂ ਫੋਨ ਤੇ, ਜੇ ਉਹਨਾਂ ਨੇ ਰਿਕਾਰਡਿੰਗ ਕੀਤੀ ਹੋਊਗੀ ਤੇ ਤੇਰੇ ਪੱਲੇ ਕੀ ਰਹੂਗਾ? ਆਹ ਗੱਲ ਕਿੱਥੋਂ ਲੈ ਆਏ ਆ ਕੱਟੀ? ਚੱਲ ਕੋਈ ਨਹੀਂ ਰਮਨ, ਕੋਈ ਨਹੀਂ, ਚੱਲ ਯਾਰ ਕੋਈ ਨਹੀਂ, ਕੋਈ ਨਹੀਂ, ਚੱਲ ਕੋਈ ਨਹੀਂ ਰਮਨ, ਕਿਸੇ ਦਿਨ ਚੱਲਦੇ ਆ ਫਿਰ ਨਾਲੇ ਲੋਹੜੀ ਦੇ ਆਉਂਦੇ ਆ ਤੇ ਨਾਲ ਮਿਲ ਕੇ ਆਉਂਦੇ ਆ। ਚਲੋ ਠੀਕ ਆ, ਮੈਂ ਵੀ ਕਰ ਲਾਂ ਕੰਮ। ਚਲੋ ਠੀਕ ਆ, ਚੱਲ ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ ਤੇ ਰਮਨ ਦੇ ਇਦਾਂ ਕਿੱਦਾਂ ਮਨ ਮੇਰ ਪੈ ਗਈ ਆ। ਫਿਰ ਰਮਨ ਤੇ ਫਿਰ ਪੈਸੇ ਮਿਲਨੇ ਤੇ ਜਦੋਂ ਵਾਕੀ ਹੋ ਜਾਣਾ ਕਿਸੇ ਚੀਜ਼ ਤੋਂ ਹੀ ਵੱਖ ਹੋ ਜਾਣਾ ਤੇ ਫਿਰ ਆਪਣਾ ਆਪਣੇ ਕੰਮ ਕਰਨਾ ਪੈਣਾ। ਇਹ ਗੱਲ ਗਲਤ ਵਾ ਯਾਰ, ਹੁਣ ਹੱਲਾਂ ਲਾ ਦੀਏ ਟਰੈਕਟਰ ਮਗਰ ਤੇ ਹੱਲਾਂ ਚੱਲ। ਉਹ ਨਾਲੇ ਇੱਕ ਗੱਲ ਹੋਰ ਵਾ, ਵੇਖ ਲਓ ਆਪਣੀ ਮਰਜ਼ੀ, ਹੁਣ ਮੈਂ ਉਹਨਾਂ ਨੂੰ ਜਾ ਕੇ ਕਹਾਂ ਵੀ ਉਹ ਕਹਿੰਦੀ ਵੇਖ ਲਓ ਆਪਣੀ ਮਰਜ਼ੀ, ਦੱਸ ਹੱਦ ਹੋਈ ਇਹਦੇ ਵਾਲੀ, ਇਹਨੇ ਨਾ ਵੱਖ ਹੋਣਾ ਵਾ ਤੇ ਨਾ ਇਕੱਠੇ ਰਹਿਣ ਦੇਣਾ, ਇਹਨੇ ਕਮਾ ਕਮਾ ਕੇ ਦੀਪ ਇੱਦਾਂ ਵਾ ਮੰਗਦੀਆਂ ਨੇ ਮੂੰਹ ਕੱਢਦੀਆਂ, ਉਸ ਵੇਲੇ ਲਿਆ ਕੇ ਦੇ ਦੇਈਦੀ ਇਹਨਾਂ ਨੂੰ, ਬੰਦ ਕਰ ਦੀ ਗੋੜ ਆ ਗਿਆ। ਮੇਰੀ ਗੱਲ ਸੁਣੋ, ਜਦ ਮੈਂ ਤੁਹਾਨੂੰ ਇੱਕ ਵਾਰੀ ਵੀ ਕਿਹਾ ਹੋਵੇ ਵੀ ਮੈਂ ਨਹੀਂ ਤੁਹਾਨੂੰ ਪੜ੍ਹਨ ਦੇਣਾ, ਮੈਂ ਐਡਮਿਸ਼ਨ ਕਰਾ ਕੇ ਆਇਆ ਸੀ ਨਾ, ਤੇ ਫਿਰ ਮੈਂ ਕੱਲੀ ਇਹ ਚੀਜ਼ ਚਾਹੁੰਦੀ ਆ ਵੀ ਨਹੀਂ ਉਹ ਇਦਾਂ ਹੀ ਕੱਟ ਕਰਿਓ ਬਬੀਆ, ਡਿਲੀਟ ਕਰਿਓ, ਇੱਥੇ ਆਦਾ ਰੱਖ, ਕਰ ਲਾ ਲੇਟ ਮੈਨੂੰ ਵੀ, ਮੈਂ ਕਦੋਂ ਮੂੰਹ ਬਣਾਇਆ, ਮੈਂ ਤਾਂ ਉਦਾਂ ਹੀ ਲਿਆ ਸੀਨ ਕਰਨਾ, ਸੀਨ ਦੇ ਵਿੱਚ ਖੁੱਭ ਗਿਆ ਨਾ ਤਾਂ ਕਰਕੇ, ਫਿਰ ਮੈਂ ਆਪੇ ਇੱਕ ਚੀਜ਼ ਕਿਉਂ ਚਾਹੁੰਦੀ ਸੀਗੀ ਵੀ ਤੁਸੀਂ ਨਾ ਪੜ੍ਹੋ।
ਦੱਸ ਦੇਣਾ ਡੈਡ ਨੂੰ ਫਿਰ ਹੈ ਬੈਠੇ ਵੀ ਤੇ ਜਾਂ ਤੇ ਉਹਨਾਂ ਆਪਣਾ ਵੱਖਰਾ ਰੱਖਿਆ ਪੜਦਾ ਹੈ ਤੇ ਜੇ ਅਸੀਂ ਇਹ ਕੰਮ ਕਰੀਏ ਤੇ ਫਿਰ ਚੰਗਾ ਨਹੀਂ ਲੱਗਦਾ ਆਹੋ ਕਹਿਣ ਦੀ ਆਪਣੀ ਮਰਜ਼ੀ ਵੇਖ ਲਓ ਤੇ ਮੈਂ ਜੇ ਮਰਜ਼ੀ ਵੇਖਣੀ ਹੁੰਦੀ ਮੈਂ ਵੱਖ ਕਰ ਲਈ ਹੋਣਾ ਕੱਢਦਾ ਇੱਥੇ ਭਾਬੀ ਤੇ ਉਹਦੇ ਨਾਲ ਇੱਕ ਗੱਲ ਹੋਰ ਹਾਂਜੀ ਤੂੰ ਜੋਤ ਨਾਲ ਕੱਲੀ ਨਾਰਾਜ਼ ਹੋ ਉਹ ਵੀ ਐਂਡ 1 ਮੈਂ ਅਖੰਡ ਟੈਟੂ ਵੇਖ ਕੇ ਤਾਂ ਕਸੇ ਹੀ ਉਹ ਤੇ ਇਦਾਂ ਹੀ ਜੋਤ ਇੱਥੇ ਆ ਬੈ ਮੇਰੀ ਗੱਲ ਸੁਣ ਇੱਕ ਨਹੀਂ ਨਹੀਂ ਤੈਨੂੰ ਪਤਾ ਲੱਗਾ ਕੁਛ ਕੀ ਮੂੰਹ ਹਲਾ ਮੜਾ ਮੋਟ ਤੈਨੂੰ ਪਤਾ ਲੱਗਾ ਕਿਸ ਗੱਲ ਦਾ ਘਰ ਦੇ ਵਿੱਚ ਗੱਲ ਇਹ ਹੁਣ ਹੋਈ ਆ ਵੀ ਅਸੀਂ ਹੁਣ ਅੱਡ ਨਹੀਂ ਹੋਣਾ ਠੀਕ ਆ ਨਾ ਤੇ ਪਰ ਮੇਰੀ ਤੂੰ ਇੱਕ ਗੱਲ ਸੁਣ ਲਾ ਧਿਆਨ ਦੇ ਨਾਲ ਤੂੰ ਇਹ ਨਾ ਸੋਚੀ ਵੀ ਜੇ ਅਸੀਂ ਅੱਡ ਹੋ ਜਾਂਦੇ ਤੇ ਮੈਂ ਤੇਰਾ ਖਹਿੜਾ ਛੱਡ ਦੇਣਾ ਸੀ ਚੱਲਣ ਦੇ ਹੱਸ ਵੀ ਵੇਲਾ ਯਾਰ ਕਹਿੜਾ ਯਾਰ ਗਲਤ ਨਿਕਲਿਆ ਪਤਾ ਲੱਗਾ ਕੁਛ ਘਰ ਦੇ ਵਿੱਚ ਹੁਣ ਇਹ ਵਾਲੀ ਗੱਲ ਹੋਈ ਆ ਨਾਲੇ ਮੇਰੀ ਇੱਕ ਗੱਲ ਹੋਰ ਸੁਣ ਜੇ ਮੇਰੇ ਤੋਂ ਉਲਟ ਹੋ ਕੇ ਪੜੇਗੀ ਨਾ ਠੀਕ ਵਾ ਨਾ ਗੜੀ ਚਿੱਤਾ ਪੜ ਗਿਆ ਨਾਲੇ ਇੱਕ ਗੱਲ ਹੋਰ ਧਿਆਨ ਦੇ ਵਿੱਚ ਰੱਖੀ ਕਿ ਜੇ ਮੇਰੇ ਤੋਂ ਉਲਟ ਹੋ ਕੇ ਪੜੇਗੀ ਨਾ ਠੰਡੀ ਬੜੀ ਆ ਬੈਠੀ ਅੰਮੀ ਹਾਂ ਬੈਠੀ ਰਵਿੰਦਰ ਕਰ ਰਹੀ ਕੰਮ ਚਲੋ ਠੀਕ ਮੈਂ ਵੀ ਆਉਂਦੀ ਇੱਥੇ ਅੰਦਰ ਦੱਸ ਅਸੀਂ ਤਾਂ ਇਹੋ ਜ਼ੋਰ ਲਾਉਣ ਡੇ ਵੀ ਨਿਆਣੇ ਇਕੱਠੇ ਰਹਿਣ ਅਜੇ ਵੀ ਪਤਾ ਨਹੀਂ ਇਹਦੇ ਦਿਮਾਗ 'ਚ ਕੀ ਚੱਲੀ ਜਾਂਦਾ ਹੈ ਬੈਠੇ ਜੇ ਹਾਂਜੀ ਠੰਡ ਹੀ ਬੜੀ ਆ ਧੁੱਪ ਤਾਂ ਪਤਾ ਨਿਕਲਦਾ ਕੋਈ ਚਾਂਸ ਹੀ ਨਹੀਂ ਹੈਗਾ ਵੀ ਤੁਸੀਂ ਆਪਣੀ ਮਰਜ਼ੀ ਮੈਂ ਤਾਂ ਕਿਹਾ ਚੱਲ ਜਾ ਕੇ ਹੋ ਆਉਂਦੇ ਚੱਲ ਲੋਹੜੀ ਤੇ ਲਾਗੇ ਛਾਗੇ ਚੱਲ ਜਾਂਗੇ ਤੁਸੀਂ ਮੈਨੂੰ ਪੁੱਛਿਆ ਕੱਟੀ ਰਮਨ ਮੇਰੀ ਸੁਣ ਗੱਲ ਹਾਂਜੀ ਤੈਨੂੰ ਯਾਰ ਖਲੋ ਜਾ ਮੇਰੇ ਵਾਲ ਮੈਨੂੰ ਲੱਗਦਾ ਰਮਨ ਮੇਰੀ ਗੱਲ ਸੁਣ ਤੇਰਾ ਯਕਦਮ ਕਿੱਦਾਂ ਮਨ ਬਦਲ ਗਿਆ ਵਾ ਚੱਲ ਫੇਰ ਵੀ ਸਾਡੀ ਧੀ ਆ ਸਾਡਾ ਸਹਾਰਾ ਤੇ ਉਹਨੇ ਹੀ ਬਣਨਾ ਵਾ ਤੂੰ ਤੇ ਜੋਤ ਦਾ ਨਾਂ ਲਿਆ ਹੀ ਬੁੜਕ ਪੈਂਦੀ ਸੀ ਬੁੜਕ ਪੈਂਦੀ ਰਮਨ ਹਾਂਜੀ ਮੇਰੀ ਗੱਲ ਸੁਣੋ ਤੇਰਾ ਯਕਦਮ ਕਿੱਦਾਂ ਮਨ ਬਦਲ ਗਿਆ ਵਾ ਤੇ ਸੱਸ ਨਾਲ ਗੱਲਾਂ ਕਰਦੀ ਰਹੀ ਹੈ ਫੋਨ ਤੇ ਜੇ ਉਹਨਾਂ ਨੇ ਰਿਕਾਰਡਿੰਗ ਕੀਤੀ ਹੋਊਗੀ ਤੇ ਤੇਰੇ ਪੱਲੇ ਕੀ ਰਹੂਗਾ ਆਹ ਗੱਲ ਕਿੱਥੋਂ ਲੈ ਆਏ ਆ ਕੱਟੀ ਚੱਲ ਕੋਈ ਨਹੀਂ ਰਮਨ ਕੋਈ ਨਹੀਂ ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ ਤੇ ਰਮਨ ਦੇ ਇਦਾਂ ਕਿੱਦਾਂ ਮਨ ਮੇਰ ਪੈ ਗਈ ਆ ਫਿਰ ਮੰਗਦੇ ਫਿਰ ਪੈਸੇ ਮਿਲਣੇ ਤੇ ਜਦੋਂ ਵੱਖ ਹੀ ਹੋ ਜਾਣਾ ਕਿਸੇ ਚੀਜ਼ ਤੋਂ ਹੀ ਵੱਖ ਹੋ ਜਾਣਾ ਤੇ ਫਿਰ ਆਪਣਾ ਆਪਣੇ ਕੰਮ ਕਰਨਾ ਪੈਣਾ ਇਹ ਗੱਲ ਗਲਤ ਵਾ ਯਾਰ ਹੁਣ ਹੱਲਾਂ ਲਾ ਦੀਏ ਟਰੈਕਟਰ ਮਗਰ ਨੂੰ ਹੱਲਾਂ ਚੱਲ ਉਹ ਨਾਲੇ ਇੱਕ ਗੱਲ ਹੋਰ ਵਾ ਵੇਖ ਲਓ ਆਪਣੀ ਮਰਜ਼ੀ ਹੁਣ ਮੈਂ ਉਹਨਾਂ ਨੂੰ ਜਾ ਕੇ ਕਹਾਂ ਵੀ ਉਹ ਕਹਿੰਦੀ ਵੇਖ ਲਓ ਆਪਣੀ ਮਰਜ਼ੀ ਦੱਸ ਹੱਦ ਹੋਈ ਇਹਦੇ ਵਾਲੀ ਇਹਨੇ ਨਾ ਵੱਖ ਹੋਣਾ ਵਾ ਅਤੇ ਨਾ ਇਕੱਠੀਆਂ ਰਹਿਣ ਦੇਣਾ ਵਾ ਇਹਨੇ ਕਮਾ ਕਮਾ ਕੇ ਦੀਪ ਇੱਦਾਂ ਵਾ ਮੰਗਦੀਆਂ ਨੇ ਮੂੰਹ ਕੱਢਦੀਆਂ ਉਸ ਵੇਲੇ ਲਿਆ ਕੇ ਦੇਈ ਦੀ ਇਹਨਾਂ ਨੂੰ ਬੰਦ ਕਰਦੀ ਗੋੜਾ ਆ ਗਿਆ ਮੇਰੀ ਗੱਲ ਸੁਣੋ